ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੰਡ ਬਹੁਤ ਹੋ ਗਈ ਹੈ, ਇਸ ਕਰਕੇ ਟੋਪੀ ਬਹੁਤ ਥੱਲੇ ਤੱਕ ਆ ਗਈ ਹੈ ਤੇ ਮੈਂ ਸਿਰਫ ਸਵੇਰ ਤੋਂ ਤੁਹਾਨੂੰ ਵਿਸ਼ ਨਹੀਂ ਕਰ ਪਾਈ ਕਿਉਂਕਿ ਮੈਂ ਬਹੁਤ ਬਿਜੀ ਸੀਗੀ ਸਵੇਰ ਦੀ। ਮੇਰੇ ਕੋਲ ਬਹੁਤ WhatsApp ਤੇ ਮੈਸੇਜ ਆਏ ਸੀ, ਜਿਹੜੇ ਮੇਰੇ ਨਾਲ ਗੱਲ ਵੀ ਨਹੀਂ ਕਰਦੇ ਸੀ ਰਿਸ਼ਤੇਦਾਰ, ਉਹਨਾਂ ਨੇ ਵੀ ਮੈਨੂੰ WhatsApp ਕੀਤਾ ਤੇ ਮੈਨੂੰ ਨਿਊ ਈਅਰ ਵਿਸ਼ ਕੀਤਾ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਹੈ ਕਿ ਜਦ ਤੱਕ ਤੁਸੀਂ ਪੂਰੇ ਸਾਲ ਸਾਨੂੰ ਪੁੱਛਦੇ ਨਹੀਂ ਹੋ ਕਿ ਤੁਸੀਂ ਜਿੰਦੇ ਹੋ ਮਰੇ ਹੋ, ਤਾਂ ਤੁਸੀਂ ਫਾਰਮੈਲਿਟੀ ਕਿਉਂ ਕਰਕੇ ਦੱਸਦੇ ਹੋ ਕਿ ਨਿਊ ਈਅਰ ਦੀ ਵਿਸ਼ ਕਰਦੇ ਹੋ ਸਾਨੂੰ। ਨਹੀਂ, ਮੈਨੂੰ ਇੱਕ ਗੱਲ ਸਮਝ ਨਹੀਂ ਆਈ। ਠੰਡ ਬਹੁਤ ਹੋ ਗਈ ਹੈ, इसलिए ਟੋਪੀ ਥੱਲੇ ਆ ਗਈ ਹੈ। ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਮੇਰੇ ਉੱਦਾਂ ਦੇ ਬੰਦਿਆਂ ਨੇ, ਰਿਸ਼ਤੇਦਾਰਾਂ ਨੇ ਮੈਨੂੰ ਵਿਸ਼ ਕੀਤਾ ਜਿਹੜੇ ਮੈਨੂੰ ਪੁੱਛਦੇ ਨਹੀਂ ਹੈ ਜਿੰਦੀ ਆ ਮਰੀ ਆ। ਅੱਜ ਉਹਨਾਂ ਨੇ ਮੈਨੂੰ ਲਿਖਿਆ ਹੈਪੀ ਨਿਊ ਈਅਰ ਤੇ ਮੈਂ ਉਹਨਾਂ ਦਾ ਰਿਪਲਾਈ ਕਰ ਰਹੀ ਸੀ ਕਿ ਓਕੇ ਹੈਪੀ ਨਿਊ ਈਅਰ ਤੇ ਆਪਣੀ ਥਾਂ ਤੇ ਠੀਕ ਹੈਗਾ, ਪਹਿਲੇ ਆ ਦੱਸੋ ਤੇ ਕਿੰਨੇ ਟਾਈਮ ਦੇ ਕਿੱਥੇ ਮਰੇ ਸੀਗੇ ਹੈ। ਇਸ ਕਰਕੇ ਮੈਂ ਬਿਜ਼ੀ ਸੀਗੀ, ਮੈਂ ਇੰਨੀ ਬਿਜ਼ੀ ਸੀਗੀ ਕਿ ਮੇਰੇ ਇਹ ਜਿਹੜੇ ਸੀਗੇ ਨਾ ਇਹ ਅੰਗੂਠੇ ਇਹ ਵੀ ਟੁੰਡੇ ਹੋ ਗਏ ਨੇ। ਤੇ ਮੈਂ ਤੁਹਾਨੂੰ ਦਿਲੋਂ ਹੈਪੀ ਨਿਊ ਈਅਰ ਕਰਨਾ ਚਾਹੁੰਦੀ ਹਾਂ ਕਿਉਂਕਿ ਹੈਪੀ ਨਿਊ ਈਅਰ ਤੇ ਹੈਪੀ ਨਿਊ ਈਅਰ ਹੀ ਹੈਗਾ ਤੇ ਠੰਡ ਬਹੁਤ ਹੋ ਗਈ ਹੈ, ਇਸ ਲਈ ਟੋਪੀ ਥੱਲੇ ਆ ਗਈ ਆ ਤੇ ਤੁਸੀਂ ਵੀ ਆਪਣਾ ਧਿਆਨ ਰੱਖੋ ਤੇ ਗਲਵਸ ਪਾਓ ਤੇ ਟੋਪੀ ਪਾਓ ਤੇ ਨਾਲੇ ਤੁਸੀਂ ਮੋਟੇ ਮੋਟੇ ਸਵੈਟਰ ਪਾਓ। ਲੋ ਸੁਣੋ ਫਿਰ ਮੇਰੇ ਵੱਲੋਂ ਵੀ ਹੈਪੀ ਨਿਊ ਈਅਰ ਸੁਣੋ ਇੱਕ ਵਾਰੀ।